देर रात बटाला दे गांधी कैंप विखे माहौल उस वेले तनावपूर्ण बन गया जो देर रात बच्चों की आपसी लड़ाई को लेकर दो धिर हो गई आमो सामने। एक धिर ने दूसरी धिर से तेज धार हथियारों हमला कर दिता। इस हमले दौरान दोवें धिर के दो दो लोग हुए जख्मी, पर एक धिर के एक व्यक्ति के तेज धार हथियार के नाल हाथ दी तीन उंगलों हो गई वक्। पुलिस ने इस मामले में जांच की शुरू। देखो बटाला तो परमिंदर की खास रिपोर्ट। जी जिहड़ा हुण दा इस वेले दा प्रेजेंट वाकया बहुत दर्दनाक बहुत शर्मनाक घटना है, जिस दे विच राकेश कुमार पुत्र ओम प्रकाश, राजकुमार राजू पुत्र ओम प्रकाश, पवन कुमार निक्का पुत्र ओम प्रकाश, ते एक हैगा साहिल पुत्र पवन कुमार, तिन्ना कोल कृपाना नंगियां कृपाना और एक कोल बेसबाल। बाबू राम पुत्र चूनी लाल उदा एक बेटा ते एक उदी निकी जी एडी सारी बेटी ते एक उदी घर दी इस चौंक च खलोते सी। छोटे बच्चियां दी कोई गल हुई आपस च, इन्होंने जाके कृपाना कढ के शरेआम जिहड़ा लग गया उहदे मारियां, और बाबू राम दे जिहड़े ने वह इस तरह सारियां उंगलां झड़ दित्तियां ने, मतलब कि नालू हाथ वखरा हो गया, और जिहड़ा बॉबी है उदे सीधे कृपाना मारिया गई ने, सिर च मारिया ने, पिठ ते मारिया ने, मोंडे ते मारिया ने, मेरे ख्याल ना बांह भी उदी जिहड़ी लग चुकी है। ते ये बड़ी शर्मनाक घटना कीती गई है। जिन्हें भी ये मुंडे बहुत बदमाश है, पहला भी इन्हों का 302 ते परचा चल रहा सी कैंप दे विच, एक बंदा इन्होंने मारिया सी, ते एक इन्हां दे विच राजकुमार राजू है वह बहुत खतरनाक बंदा है जिदे को 24 घंटे कृपान हुंदी है, एक राजकुमार राजू, ते दूसरा जिहड़ा मुंडा हैगा वा की ना दा राकेश कुमार, जिसने कि शराब पीती दी सी, मेरे ख्याल ना कोई नशा कीता दा सी, उन्हें जेड़ा आया गली गुआंढ वाले नू भी उन्हें जेड़ा जेड़ा लागे आया उन्हें उन्हें मारिया। ते बाकी तुसी आ सारे मेरे भरा बैठे दे ने इन्हां सामने गलबात की मांग करना चाहंदे हो प्रशासन कोलो? प्रशासन कोलो ही भाजी ये मांग चाहने आ कि जिस तरह शरेआम गुंडागर्दी कीती गई है, शरेआम जेड़ा कतल ही मतलब किसम का किया गया, पता नहीं उन्होंने बचना कि जा नहीं बचना, जिस तरह कृपाना मारिया उन्होंने अमृतसर 302 का परचा होना चाहिए, 26-302 का परचा होना चाहिए, चारा नू जेड़ा सजा होनी चाहिए है। जे प्रशासन ने यह काम ना किया अं धरनिया आवेंगे, धरने लैके अं SSP की उत्थे दफ्तर बैठा, शरेआम उत्थे भुख हड़ताल करा, सारा परिवार बवेंगे और सारे साढ़े नाल दे जेड़े गली महला बैठेगा, ये अं प्रशासन को मंग चाहे। जिस करके हसदे आ, चार पांच उंगल वड़ते गए आ, की गल हुई है? कुछ नहीं, मारी मुंडिया दी झगड़ा, ये तुहाडे बेटे नाल? हांजी हांजी। ਉਹ ਜਿਹੜੇ ਦੂਸਰੀ ਪਾਰਟੀ ਸੀ ਉਹ ਕੌਣ ਨੇ? ਕੋਈ ਗੈਂਗਸਟਰ ਨੇ, ਮੁਹੱਲੇ ਦੇ ਬਦਮਾਸ਼ ਨੇ, ਕੀ ਨੇ ਉਹ? ਉਹ ਗੈਂਗਸਟਰ ਹੀ ਮੁੰਡੇ ਲੱਗਦੇ ਨੇ, ਕਹਿੰਦੇ ਪੈ ਤੁਹਾਡੇ ਮੁੰਡੇ ਵਿੱਚ ਪਾ ਦੇਣਾ, ਅਤੇ ਉਹਦੇ ਪਿਓ ਦੇ ਸਾਹਮਣੇ ਮੈਂ ਗੱਲ ਕਰੀ ਤਾਂ ਉਹਦਾ ਮੁੰਡਾ ਫਿਰ ਕਹਿੰਦਾ ਤੈਨੂੰ ਚੁਕਵਾ ਦੇਣਾ ਚੁਕਵਾ ਦੇਣਾ, ਆਉਂ ਕਹਿੰਦੇ ਸੀ। ਹਜੇ ਰਿਪੋਰਟ ਦੇ ਕੇ ਚੌਂਕੀ ਜਾਣ ਦੇ, ਹਜੇ ਘਰ ਵੀ ਨਹੀਂ ਪੁੱਜੇ। ਤੁਸੀਂ ਪੁਲਿਸ ਰਿਪੋਰਟ ਕਰਕੇ ਵਾਪਸ ਜਾ ਰਹੇ ਸੀ? ਵਾਪਸ ਜਾਣ ਦਾ ਅਸੀਂ ਘਰ ਵੀ ਨਹੀਂ ਪੁੱਜੇ, ਸਾਡੀ ਗਲੀ ਦੇ ਮੋੜ 'ਤੇ ਲੈ ਕੇ ਕਿਰਪਾਨਾ ਦਾਤਰ ਅਤੇ ਵੈਸਟ ਕੋਲ ਖਲੋਤੇ ਦੇ ਡਾਂਗਾ ਡੂੰਗਾ ਲੈ ਕੇ। ਠੀਕ ਹੈ। ਗਾਲ ਮੰਦਾ ਬੜਾ ਕੱਢਣ ਡੇ, ਅਤੇ ਮੈਂ ਜਾਂਦੇ ਪੁੱਛਿਆ ਕੀ ਹੋਇਆ ਅਤੇ ਉਹ ਗਾਲਾਂ ਕੱਢਣ ਡੇ, ਅਤੇ ਉਹਨਾਂ ਨੇ ਦੇਖਿਆ ਸੁਣਿਆ ਕੁਛ ਨਹੀਂ। ਤੁਹਾਡੇ ਬੇਟੇ ਦਾ ਨਾਮ ਕੀ ਹੈ? ਰਵੀ ਨਗਵਾਲ। ਆਹ ਬੇਟਾ ਉਹਦੇ ਵੀ ਕਿਰਪਾਨ ਮਾਰੀ ਸੀ ਪੌਂਡੇ ਦੇ ਉੱਤੇ। ਇਹ ਤੁਹਾਡਾ ਬੇਟਾ? ਹਾਂਜੀ। ਠੀਕ ਹੈ। ਚੌਂਕੀ ਦਿਖਾ ਕੇ ਆਇਆ। ਚੌਂਕੀ ਦਿਖਾ ਕੇ ਆਇਓ? ਪਹਿਲੇ ਵੀ ਦਰਖਾਸਤ ਦੇ ਕੇ ਆਇਓ, ਤੇ ਬਾਅਦ ਵਿੱਚ ਚੌਂਕੀ ਦਿਖਾ ਕੇ ਆਇਓ? ਹਾਂਜੀ ਹਾਂਜੀ। ਜਦੋਂ ਤੁਸੀਂ ਚੌਂਕੀ ਗਏ ਸੀ ਉਦੋਂ ਕੌਣ ਕੌਣ ਬੈਠੇ ਸੀ ਚੌਂਕੀ? ਕੋਈ ਚੌਂਕੀ ਮੁਨਸੀ ਹੋਰੇ ਬੈਠੇ ਦਾ? ਸਿੰਬਲ ਚੌਂਕੀ ਗਏ ਸੀ? ਸਿੰਬਲ ਚੌਂਕੀ ਦੇ ਵਿੱਚ ਇੱਕ ਸਿੰਬਲ ਚੌਂਕੀ ਦੇ ਵਿੱਚ ਇੱਕ ਆਪਣੇ ਮੁਨਸੀ ਸੀ, ਉਹ ਚੌਂਕੀ ਇੰਚਾਰਜ ਹੈਗਾ ਸੀ। ਬਾਅਦ ਚ ਆ ਜੀ ਸਰ, ਕੀ ਨਾਮ ਉਹਦਾ? ਪਤਾ ਨਹੀਂ ਨਾਮ। ਤੁਹਾਡੇ ਮਗਰ ਤਾਂ ਨਹੀਂ ਕੋਈ ਆਇਆ? ਨਾ ਉਸ ਵੇਲੇ ਕੋਈ ਨਹੀਂ ਮਗਰ ਗਿਆ, ਅਤੇ ਉੱਥੇ ਵੀ ਨਹੀਂ ਕੋਈ ਮਗਰ ਆਇਆ। ਤੁਹਾਡੇ ਨਾਮ ਮਗਰ ਕੋਈ ਗਿਆ ਕੰਪਲੇਨ ਲਿਖਾਉਣ ਦੇ ਬਾਅਦ? ਨਾ ਤੁਹਾਡੇ ਮਗਰ ਕੋਈ ਹੁਣ ਤੱਕ ਆਇਆ ਵਾ? ਠੀਕ ਹੈ ਜੀ। ਤੁਹਾਡੇ ਬੇਟੇ ਦਾ ਨਾਮ ਕੀ ਹੈ?
ਸਾਡੇ ਕੋਲ ਨਾ ਦੋ ਪੇਸ਼ੈਂਟ ਆਏ ਨੇ, ਦੋਨੋਂ ਗਾਂਧੀ ਨਗਰ ਕੈਂਪ ਦੇ ਨੇ, ਬਾ ਬੇਟਾ ਨੇ। ਇੱਕ ਜਿਹੜਾ ਇੱਕ ਪੇਸ਼ੈਂਟ ਆ ਉਹਨਾਂ ਦਾ ਨਾਮ ਆ ਅਸ਼ੋਕ ਕੁਮਾਰ, ਸਨ ਆਫ ਚੁੰਨੀ ਲਾਲ। ਉਹਨਾਂ ਦਾ ਬੇਟਾ ਹੈ ਰਵੀ ਕੁਮਾਰ, ਸਨ ਆਫ ਅਸ਼ੋਕ ਕੁਮਾਰ। ਅਤੇ ਦੋਨਾਂ ਦੇ ਅਲੈਜਡ ਹਿਸਟਰੀ ਆਫ ਅਸੋਲਟ ਹੈ, ਮਲਟੀਪਲ ਇੰਜਰੀਜ਼ ਨੇ ਦੋਨਾਂ ਦੇ। ਅਤੇ ਉਹਨਾਂ ਦੇ ਵਿੱਚੋਂ ਇੱਕ ਜਿਹੜੇ ਅਸ਼ੋਕ ਕੁਮਾਰ ਨੇ, ਉਹਨਾਂ ਦੇ ਹੱਥ ਦੀਆਂ ਉਂਗਲਾਂ ਕੱਟੀਆਂ ਗਈਆਂ ਹੋਈਆਂ ਨੇ। ਅਤੇ ਉਹਨਾਂ ਨੂੰ ਆਪਾਂ ਦੋਨਾਂ ਪੇਸ਼ੈਂਟ ਦੇ ਜਿਹੜਾ ਉਹਨਾਂ ਦਾ ਬੇਟਾ ਰਵੀ ਕੁਮਾਰ, ਉਹਨਾਂ ਦੇ ਵੀ ਕਾਫੀ ਜ਼ਿਆਦਾ ਸੱਟ ਹੈਗੀ ਆ। ਦੋਨਾਂ ਨੂੰ ਅਸੀਂ ਉਹਨਾਂ ਦੇ ਸਟਿਚ ਵਗੈਰਾ ਲਗਾ ਦਿੱਤੇ ਆ, ਜੋ ਕਾਨੂੰਨੀ ਕਾਰਵਾਈ ਸੀ ਉਹ ਕਰ ਦਿੱਤੀ ਹੈ। ਅਤੇ ਉਹਨਾਂ ਨੂੰ ਫਰਦਰਲੀ ਆਪਾਂ ਰੈਫਰ ਕਰ ਦਿੱਤਾ ਹੈ ਗੁਰੂ ਨਾਨਕ ਦੇਵ ਹੋਸਪਿਟਲ ਅੰਮ੍ਰਿਤਸਰ। ਹਾਲਾਤ ਖਰਾਬ ਮਤਲਬ ਕਿ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਅਸ਼ੋਕ ਕੁਮਾਰ ਜਿਹੜੇ ਉਹਨਾਂ ਦੀਆਂ ਉਂਗਲਾਂ ਕੱਟੀਆਂ ਗਈਆਂ ਸੀਗੀਆਂ, ਉਹ ਉਂਗਲਾਂ ਨੂੰ ਪਲਾਸਟਿਕ ਸਰਜਰੀ ਦੀ ਲੋੜ ਪੈ ਸਕਦੀ ਆ, ਜਿਹੜੀ ਪਵੇਗੀ ਉਹਨਾਂ ਨੂੰ ਜ਼ਰੂਰਤ, ਅਤੇ ਉਹ ਉਂਗਲਾਂ ਫਿਰ ਤੋਂ ਕੰਮ ਵਿੱਚ ਆਉਣ, ਇਸ ਕਰਕੇ ਆਪਾਂ ਉਹਨਾਂ ਨੂੰ ਗੁਰੂ ਨਾਨਕ ਦੇਵ ਹੋਸਪਿਟਲ ਅੰਮ੍ਰਿਤਸਰ ਭੇਜਿਆ। ਜੀ ਇੱਕ ਪਾਸਿਓਂ ਬਾਊ ਪੁੱਤਰ ਚੁੰਨੀ ਲਾਲ ਅਤੇ ਬੱਬੀ ਪੁੱਤਰ ਬਾਊ, ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ। ਇਹ ਸਿਵਲ ਹਸਪਤਾਲ 'ਚ ਦਾਖਲ ਹੋਏ ਨੇ ਅਤੇ ਇਹਨਾਂ ਨੂੰ ਗਾਂ ਆਪਣੇ ਰੈਫਰ ਕਰਤਾ ਵਾ, ਐੱਮ ਐੱਲ ਆਰ ਇਹਨਾਂ ਦੇ ਜਾਰੀ ਕੀਤੇ ਗਏ ਨੇ। ਦੂਜੇ ਪਾਸਿਓਂ ਰਕੇਸ਼ ਕੁਮਾਰ ਨਿਹੰਗ ਪੁੱਤਰ ਮਤਲਬ ਪ੍ਰਕਾਸ਼ ਸਿੰਘ ਅਤੇ ਸਾਹਿਲ ਪੁੱਤਰ ਪਵਨ ਕੁਮਾਰ, ਇਹ ਇੰਜਰਡ ਹੋਏ ਨੇ, ਇਹਨਾਂ ਨੂੰ ਦਾਖਲ ਕਰਾਇਆ ਗਿਆ ਵਾ। ਇਹਨਾਂ ਦੋਵਾਂ ਬੰਦਿਆਂ 'ਤੇ ਆਪਾਂ ਗਾਰਡ ਲਾ ਦਿੱਤੀ ਆ, ਕਿਉਂਕਿ ਇਹਨਾਂ ਨੇ ਬਾਊ ਅਤੇ ਮਤਲਬ ਬੱਬੀ ਦੇ ਸੱਟਾਂ ਬਹੁਤ ਜ਼ਿਆਦਾ ਮਲਗਾਈਆਂ ਸਨ, ਜਿਹਦੇ ਕਰਕੇ ਉਹ ਮਸੀਰੀਅਸ ਨੇ। ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਵਾ ਅਤੇ ਇਹਨਾਂ ਦੇ ਵੀ ਸੱਟਾਂ ਲੱਗੀਆਂ, ਇਹਨਾਂ ਨੂੰ ਵੀ ਇੱਥੇ ਐਡਮਿਟ ਮਤਲਬ ਕਰਵਾਇਆ ਗਿਆ ਵਾ, ਜਿਨ੍ਹਾਂ 'ਤੇ ਗਾਰਡ ਲਗਾ ਦਿੱਤੀ ਗਈ ਹੈ। ਦੋਵਾਂ ਦੇ ਐੱਮ ਐੱਲ ਆਰ ਡਾਕਟਰ ਸਾਹਿਬ ਤੋਂ ਜਾਰੀ ਕੀਤੇ ਗਏ ਨੇ, ਉਹਦੇ ਮੁਤਾਬਕ ਆਪਾਂ ਇਹਨਾਂ ਦੇ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਕਾਰਨ ਬੱਚਿਆਂ ਦੀ ਲੜਾਈ ਹੋਈ ਹੈ, ਕਿਤੇ ਬੱਚਿਆਂ ਤੋਂ ਛੋਟੇ ਬੱਚਿਆਂ ਤੋਂ ਲੜਾਈ ਹੋਈ ਆ ਅਤੇ ਉਹਦੇ ਕਰਕੇ ਇਹਨਾਂ ਦਾ ਵਧਾਨ ਹੋਇਆ ਵਾ। ਕੋਈ ਆਪਣੇ ਮੇਜਰ ਇਹਨਾਂ ਦਾ ਕੁਛ ਨਹੀਂ ਆ, ਅਤੇ ਬੱਚਿਆਂ ਦੀ ਲੜਾਈ ਕਰਕੇ ਹੀ ਹੋਇਆ ਜੋ ਹੋਇਆ। ਦੋ ਜਣੇ ਆ ਜੀ, ਰਕੇਸ਼ ਕੁਮਾਰ ਨਿਹੰਗ ਅਤੇ ਸਾਹਿਲ, ਕਿਰਪਾਨ ਲਈ ਹੈ ਜੀ ਇੱਕ ਰਕੇਸ਼ ਕੁਮਾਰ ਨਿਹੰਗ ਦੀ ਕਿਰਪਾਨ ਜਿਹੜੀ ਆ ਪੁਲਿਸ ਕਬਜ਼ਾ ਵਿੱਚ ਲਈ ਗਈ ਹੈ। ਰਕੇਸ਼ ਕੁਮਾਰ ਪੁੱਤਰ ਪ੍ਰਕਾਸ਼ ਕੁਮਾਰ। ਇਹਨਾਂ ਦੀ ਕਾਰਵਾਈ ਜੋ ਵੀ ਹੈ ਐੱਮ ਐੱਲ ਆਰ ਮੁਤਾਬਕ ਅਫੈਂਸ ਬਣਦਾ ਵਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਮੇਰਾ ਨਾਮ ਕੇਸ਼ ਕੁਮਾਰ, ਗਾਂਧੀ ਕੰਮ। ਮੈਂ ਭਾਅ ਜੀ ਕੰਮ ਤੋਂ ਆਇਆ ਵਾਂ ਅਤੇ ਪਿੱਛੋਂ ਮੇਰੇ ਭਤੀਜਾ ਲੜਨ ਡੇ ਸੀ। ਪਹਿਲਾਂ ਇੱਕ ਦੋ ਦਿਵਾਲੀ ਹੋਇਆ ਝਗੜਾ ਅਤੇ ਹੁਣ ਸਾਬੀ ਫਿਰ ਲੜਦਾ ਪਿਆ ਸੀ, ਅਤੇ ਮੈਂ ਕੰਮ ਤੋਂ ਆਇਆ ਵਾ, ਅੱਗੇ ਵੇਖਿਆ ਝਗੜਾ ਹੋਣ ਡਿਆ ਵਾ। ਮੇਰਾ ਭਰਾ ਉਹ ਆਪਣੇ ਸਿੰਘ ਸਾਹਿਬ ਆ, ਉਹਨਾਂ ਕੋਲ ਸ਼੍ਰੀ ਸਾਹਿਬ ਖੋਣ ਡੇ ਸੀ, ਅਤੇ ਉਹ ਖੋਹਦੇ ਖੋਹਦੇ ਹੱਥ 'ਚ ਫਿਰ ਗਈ। ਉਹੀ ਸ਼੍ਰੀ ਸਾਹਿਬ ਮੇਰੇ ਭਰਾ ਦੇ ਮਾੜੀ ਇਹਨਾਂ ਨੇ, ਠੀਕ ਹੈ ਜੀ। ਮੇਰੇ ਵੀ ਉਹੀ ਮਾੜੀ ਆ, ਮੇਰੇ ਭਤੀਜੇ ਲੱਖ 'ਚ ਵੀ ਉਹੀ ਮਾੜੀ ਆ ਜੀ। ਇਹਨਾਂ ਦੇ ਘਰ ਭਾਅ ਜੀ 8-10 ਮੁੰਡੇ ਸੀ, ਜਿਹੜੇ ਫੈਮਿਲੀ ਪੂਰੀ ਬੜੀ ਤਕੜੀ ਫੈਮਿਲੀ, ਸਾਡਾ ਘਰ ਇਕੱਲਾ ਕੜਾ ਜੀ, ਅਸੀਂ ਤਾਂ ਇਕੱਲੇ ਇਕੱਲੇ ਰਹਿੰਦੇ ਪਏ ਹਾਂ। ਅਤੇ ਮੇਰਾ ਭਤੀਜਾ ਵਾ ਅਤੇ ਨਾਲ ਮੇਰਾ ਭਰਾ ਸੀ ਵੱਡਾ, ਇਹ 3 ਜਣੇ ਹੈ ਬਾਈ ਭਰਾ। ਅਤੇ ਇਹ ਜੀ ਸਾਡਾ ਬਹੁਤ ਨੁਕਸਾਨ, ਸਾਡੇ ਘਰ ਧੁਣ ਭੰਨ ਤੁਰ ਗਈ, ਇੱਟਾਂ ਚਲਾਈਆਂ ਨੇ ਘੜੇ, ਵੱਡਾ ਬੜੀ ਧੁਣ ਭੰਨ ਤੁਰ ਗਈ ਜੀ। ਇਹ ਮੇਰਾ ਭਤੀਜਾ ਪੜ੍ਹਦਾ ਕਾਲਜ ਜੀ, ਆਈਟੀਆਈ ਕਾਲਜ ਪੜ੍ਹਦਾ ਵਾ। ਇਹ ਮੁੰਡੇ ਦਾ ਸਾਡੀ ਗੁਆਂਢ ਗਲੀ 'ਚ ਰਹਿੰਦੇ ਆ, ਇਹਦੇ ਯਾਰ ਦੋਸਤ ਨੇ। ਇਹ ਮੁੰਡੇ ਲੱਗਦੇ ਚਿੱਟਾ ਚੁੱਟਾ ਨਸ਼ਾ ਪਤਾ ਕਰਦੇ, ਇਹਨੂੰ ਕਹਿੰਦੇ ਤੂੰ ਨਾ ਜਾ ਕਾਲਜ ਅਤੇ ਘੜੇ ਰਹਿ। ਅਤੇ ਸਾਡੇ ਇਹੀ ਮੁੰਡਾ ਆਪਣਾ ਪੜ੍ਹਾਉਣਾ ਵਾ, ਅਸੀਂ ਕੱਲ੍ਹ ਨੂੰ ਨੌਕਰੀ ਕਰਵਾਉਣੀ ਹੈ, ਠੀਕ ਹੈ ਜੀ। ਅਸੀਂ ਬੜਾ ਕਰਦੇ ਮੁੰਡਿਆਂ ਨਾਲ, ਕਈ ਕਿਉਂ ਬਹਿਣ ਦੀ ਹੈ ਬੱਚੇ ਨੂੰ ਨਾ, ਇਸੇ ਕਾਲਜ ਝਗੜਾ ਹੋਇਆ ਜੀ। ਅਤੇ ਗਾਂਧੀ ਕੈਂਪ ਸਰ, ਮੈਂ ਨਾ ਕੋਲਜ ਸਟੱਡੀ ਕਰਦਾ ਵਾਂ, ਆਈਟੀਆਈ ਕੋਲਜ, ਗੌਰਮੈਂਟ ਆਈਟੀਆਈ ਕੋਲਜ। ਅਤੇ ਮੈਂ ਕੋਲਜ ਤੋਂ ਘਰ ਆ ਰਿਹਾ ਸੀ, ਅਤੇ ਉਹਨਾਂ ਦਾ ਜਿਹੜਾ ਛੋਟਾ ਮੁੰਡਾ ਵਾ, ਜਿਨ੍ਹਾਂ ਨਾਲ ਝਗੜਾ ਹੋਇਆ ਵਾ, ਉਹਨਾਂ ਦਾ ਛੋਟਾ ਮੁੰਡਾ ਜਿਹੜਾ, ਉਹਨੇ ਕੋਈ ਨਸ਼ਾ ਨੁਸ਼ਾ ਕੀਤਾ ਹੋਇਆ ਸੀ। ਅਤੇ ਮੈਂ ਹਾਲੇ ਘਰ ਗਲੀ ਦੇ ਐਂਟਰ ਕਰਨ ਨਹੀਂ ਲੱਗਾ ਸੀ, ਅਤੇ ਉਹਨੇ ਮੈਨੂੰ ਆਹ ਧਮਕੀ ਦਿੱਤੀ ਕਿ ਮਤਲਬ ਕਹਿੰਦਾ ਕਿ ਤੂੰ ਥੋੜ੍ਹਾ ਚਿਰ ਉੱਥੇ ਹੋਰ ਰਹਿੰਦਾ ਅਤੇ ਤੇਰਾ ਮੈਂ ਕੰਮ ਕੱਢ ਦੇਣਾ ਸੀ। ਅਤੇ ਫਿਰ ਉਹਦੇ ਤੋਂ ਬਾਅਦ ਮੈਂ ਘਰ ਗਿਆ, ਅਤੇ ਘਰ ਆ ਕੇ ਅਤੇ ਫਿਰ ਮੇਰੇ ਹੱਥੀ ਪਿਆ, ਝਗੜੇ ਕੀਤੇ, ਸਾਰਾ ਕੀਤਾ, ਠੀਕ ਆ। ਫਿਰ ਮੈਂ ਘਰ, ਠੀਕ ਆ, ਥੋੜ੍ਹਾ ਚਿਰ ਗੇਟ ਗੂਟ 'ਤੇ ਮਾਰ ਕੇ ਫਿਰ ਦੂਜੀ ਵਾਰੀ ਫਿਰ ਆਇਆ, ਫਿਰ ਅੰਦਰ ਤੱਕ ਆਇਆ, ਇੱਟਾਂ ਮਾਰੀਆਂ ਵਾਂ, ਅਤੇ ਕਿਰਪਾਨਾਂ ਕਿਰਪੂਨਾਂ ਲੈ ਕੇ ਆਏ ਦੇ ਸੀ, ਬੈਸਬੋਲ ਲੈ ਕੇ ਆਏ ਦੇ ਸੀ, ਗੰਡਾ ਸਿੰਘ ਡੂਸੀਆਂ ਫੜੀ ਦੀਆਂ ਸੀ, ਪੂਰਾ ਮਾਰਨ ਤੱਕ ਇਹਨਾਂ ਨੇ ਮਤਲਬ ਹਮਲਾ ਕੀਤਾ ਵਾ। ਹਾਂਜੀ 20-25 ਜਣੇ ਹੈਗੇ ਸੀ ਸਾਰੇ ਜੀ। ਉਸ ਤੋਂ ਬਾਅਦ ਫਿਰ ਥੋੜ੍ਹੀ ਠਹਿਰ ਕੇ ਜਦੋਂ ਫਿਰ ਚਾਚੂ ਜੀ ਦੁਕਾਨ ਤੋਂ ਆਏ, ਉਨੇ ਚਿਰ ਤੱਕ ਲੜਾਈ ਲੱਗੀ ਰਹੀ ਆ। ਫਿਰ ਉਹ ਹੋਰ ਮੁੰਡੇ ਲੈ ਕੇ, ਹੋਰ ਉਹਦਾ ਨਾਮ ਸੀ ਰਵੀ, ਨਾਮ ਉਹਦਾ, ਗਲੀ ਦੇ ਬੈਕ ਸਾਈਡ ਰਹਿਣ ਉਹ ਸਰ, ਮੈਨੂੰ ਤਾਂ ਪਤਾ ਨਹੀਂ।
ਸਰ ਉਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਵਾ ਸਾਰੇ ਜਣੇ ਮੈਂ ਮਾਹਾਂ ਬਚਾ ਕੀਤਾ ਸਰ ਮਾਰਨ ਤੱਕ ਚਲੇ ਗਏ ਜੀ ਸਰ।